ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਵਾਗਤ ਹੈ ਜੀ ਤੁਹਾਡਾ ਅੱਜ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਜਿਹੜਾ ਵਲੌਗ ਆ ਜੀ, ਅਸੀਂ 에ਅਰਪੋਰਟ ਵੱਲ ਨੂੰ ਜਾ ਰਹੇ ਹਾਂ। 에ਅਰਪੋਰਟ ਜਾਣ ਦਾ ਕਾਰਨ ਕਿ ਸਾਡਾ ਦੋਸਤ ਆ ਮਲੇਸ਼ੀਆ ਦਾ, ਤੇ ਉਹ ਅੱਜ ਇੰਡੀਆ ਆ ਰਿਹਾ, ਤੇ ਉਹਨੂੰ ਰਿਸੀਵ ਕਰਨ ਜਿਹੜਾ ਅਸੀਂ 에ਅਰਪੋਰਟ ਚੱਲੇ ਆ, ਅੰਮ੍ਰਿਤਸਰ 에ਅਰਪੋਰਟ। ਤੇ ਤੁਸੀਂ ਜਿਹੜਾ ਪਿਛਲਾ ਵਲੌਗ ਵੇਖਿਆ ਨਾ, ਉਹਦੇ ਵਿੱਚ ਉਹ ਸਾਨੂੰ ਮਲੇਸ਼ੀਆ ਮਿਲਿਆ ਸੀ ਕੁਝ ਕੁ ਮਹੀਨੇ ਪਹਿਲਾਂ। ਉਹ ਸਾਡੇ ਕੋਲ ਆਇਆ ਸੀ, ਉਹ ਸਾਈਕਲ ਤੇ ਰਾਈਡ ਕਰਦਾ ਵਾ। ਆਲ ਇੰਡੀਆ ਰਾਈਡ ਉਹਨੇ ਸਾਈਕਲ ਤੇ ਕੀਤੀ ਆ। ਇੰਡੀਆ ਰਾਈਡ, ਬੰਗਲਾਦੇਸ਼ ਤੇ ਨੇਪਾਲ ਜਿਹੜਾ ਉਹ ਸਾਈਕਲ ਤੇ ਕੀਤਾ। ਤੇ ਇਸ ਵਾਰ ਜਿਹੜੀ ਉਹਨੇ ਰਾਈਡ ਹੁਣ ਕੰਟੀਨਿਊ ਕਰਨੀ ਆ, ਪਾਕਿਸਤਾਨ ਨੂੰ ਜਾਣਾ ਆਪਣੇ ਫਰੈਂਡ ਦੇ ਨਾਲ। ਉਹਦਾ ਫਰੈਂਡ ਵੀ ਜਿਹੜਾ ਉਹ ਮਲੇਸ਼ੀਆ ਤੋਂ ਆ ਰਿਹਾ ਨਾਲ। ਤੇ ਮਿਲਦੇ ਆ ਤੁਹਾਨੂੰ 에ਅਰਪੋਰਟ ਤੇ, ਵਿਖਾਉਂਦੇ ਆ ਨਾਲ ਹੀ। ਉਹਨਾਂ ਨੇ ਸਾਈਕਲ ਜਿਹੜਾ ਵਾ ਆਪਣਾ ਲਿਆਂਦਾ ਵਾ, ਤੇ ਉਹ ਤੁਹਾਨੂੰ ਵਿਖਾਉਂਦੇ ਆ 에ਅਰਪੋਰਟ ਤੇ ਜਾ ਕੇ। What's up? How are you? I'm fine. ਹਾਂਜੀ, ਕੱਲ 에ਅਰਪੋਰਟ ਤੋਂ ਜੀ ਅਸੀਂ ਵਾਪਸ ਆ ਗਏ ਸੀ 9 ਵਜੇ, ਤੇ ਕਾਫੀ ਸਮਾਂ ਲੱਗ ਗਿਆ। ਫਿਰ ਆਉਂਦਿਆਂ ਹੋਇਆ ਕੋਈ ਵੀਡੀਓ ਨਹੀਂ ਬਣਾਈ, ਤੇ ਤੁਹਾਨੂੰ ਜਿਹੜਾ ਲੱਗੇਜ ਵਿਖਾਉਣਾ ਸੀ। ਇਹਦੇ ਵਿੱਚ ਸਾਈਕਲ ਆਇਆ ਵਾ। ਹੈਲੋ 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 ਜੀ। Hi. ਇਹ ਵੀਰ ਨੂੰ ਤੁਸੀਂ ਜਾਣਦੇ, ਪਹਿਲਾਂ ਵੀ ਮਲੇਸ਼ੀਆ ਮਿਲੇ ਆ। ਤੇ ਤੁਹਾਨੂੰ ਇਹਦਾ ਟਾਈਮ ਲੈਪਸ ਤੇ ਵਿਖਾਉਂਦੇ ਆ ਵੀ ਕਿਵੇਂ ਅਸੈਂਬਲ ਕਰਦੇ ਆ ਸਾਈਕਲ। ਜੋਬਰਾਂ ਨੇ ਕਰ ਲਿਆ ਵਾ ਤਿਆਰ, ਤੇ ਥੋੜਾ ਬਹੁਤਾ ਕੰਮ ਰਹਿੰਦਾ। ਆਲਮੋਸਟ ਡਨ। Yeah, I would say 70%. Okay, okay. And what's your next plan? Where are you going? We are hoping to cross the border, maybe tomorrow or maybe day after tomorrow. Okay, Pakistan. Yeah. Okay, okay. 15 ਨੇ ਆਪਣੇ ਵੀ ਟਾਈਮ ਲੈਪਸ ਲਾਏ ਆ। Later. ਦੁਪਹਿਰ ਦੇ ਵੇਲੇ ਇਹਨਾਂ ਨੇ ਜਿਹੜਾ ਸਾਈਕਲ ਜਿਹੜਾ ਲਿਆਂਦਾ ਸੀ ਉਹ ਅਸੈਂਬਲ ਕਰ ਲਿਆ ਵਾ। ਤੇ ਹੁਣ ਵੱਜ ਗਿਆ ਜੀ 8 ਵਜ ਗਏ ਆ, ਘੜੀ ਨਿਕਲੇ ਆ, ਘੰਟਾ ਹੋ ਗਿਆ। ਤੇ ਪਹਿਲਾਂ ਆਏ ਸੀ ਫੈਕਟਰੀ ਆਊਟਲੈਟ, ਮੁੰਡਿਆਂ ਨੇ ਕੁਝ ਫੋਟੋਆਂ ਖਿੱਚਣੀਆਂ ਸੀ। ਤੇ ਇਗੀ ਹੁਣਾਂ ਨੇ ਡਰੋਨ ਲਿਆਂਦਾ ਸੀ। ਡਰੋਨ ਦੇ ਨਾਲ ਜਿਹੜਾ ਸਾਡਾ ਏਕਮ ਆ, ਉਹ ਕਾਫੀ ਚਾਹਵਾਨ ਆ ਫੋਟੋਗ੍ਰਾਫੀ ਦਾ, ਤੇ ਉਹਦਾ ਇੱਕ ਸ਼ਾਟ ਜਿਹਾ ਲਿਆ ਵਾ। ਤੇ ਹੁਣ ਕੰਟਰੀ ਸਾਈਡ ਤੋਂ ਜਿਹੜਾ ਵਾ ਹੁਣ ਹਵੇਲੀ ਜਾਂਦੇ ਆ। ਤੇ ਮੁੰਡਿਆਂ ਨੂੰ ਪਹਿਲਾਂ ਹੀ ਪੀਜ਼ਾ ਪੂਜ਼ਾ ਖਵਾਤਾ ਹੈ, ਤੇ ਹੁਣ ਵੇਖਦੇ ਆ ਕੀ ਖਾਣਾ ਇਹਨਾਂ ਨੇ, ਪੁੱਛਦੇ ਇਹਨਾਂ ਨੂੰ। ਮਿਲਦੇ ਆ ਤੁਹਾਨੂੰ ਹਵੇਲੀ ਜੀ। ਦੇਖੋ ਜੀ, ਪੁਰਾਣਾ ਵਿਰਸਾ ਪੰਜਾਬ ਦਾ। ਲਓ ਜੀ, ਹਵੇਲੀ ਦੇ ਵਿੱਚ ਆਏ ਸੀ, ਤੇ ਹਵੇਲੀ ਦੇ ਵਿੱਚ ਇੱਕ ਵੀਰ ਆ, ਉਹ ਮਿਲ ਗਿਆ ਇਹਨਾਂ ਨੂੰ, ਕਿਉਂਕਿ ਵੀਰ ਜਿਹੜਾ ਵਾ ਉਹ 12 ਸਾਲ ਮਲੇਸ਼ੀਆ ਦੇ ਵਿੱਚ ਰਹਿ ਕੇ ਆਇਆ ਵਾ।
ਇਹ ਇਗੀ ਹੁਣਾਂ ਦੀ लैंग्वेज ही बोलन दिया वा मले लैंग्वेज पूरी वीर है फ्लूएंसी दे विच बोलन दिया मले लैंग्वेज बहुत वधिया देख सकते तुसीं The next day. ਕੀ ਹਾਲ ਜੀ ਸਾਰਿਆਂ ਦਾ। ਤੇ ਅੱਜ ਅਸੀਂ ਚੱਲੇ ਆ ਜੀ ਪਿੰਡ। ਇਗੀ ਹੁਣਾਂ ਨੇ ਪਿੰਡ ਜਾਣਾ ਸੀ, ਕਹਿੰਦੇ ਫਿਰ ਪਿੰਡ ਵਿਲੇਜ ਲਾਈਫ ਥੋੜੀ ਜਿਹੀ ਵੇਖਣੀ ਹੈ ਤੇ ਪਿੰਡ ਵਿਖਾ ਕੇ ਲਿਆਉਣੇ ਆ। ਤੇ ਜਿਹੜਾ ਉਹਦਾ ਦੋਸਤ ਆਇਆ ਵਾ ਉਹ ਕਹਿੰਦਾ ਵੀ ਮੈਂ ਪਹਿਲੀ ਵਾਰੀ ਟਰੈਕਟਰ ਵੇਖਣਾ ਉਹਨੇ, ਮਤਲਬ ਵੇਖਿਆ ਉੱਦਾਂ ਵੀ ਤੇ ਮੈਂ ਚਲਾ ਕੇ ਵੇਖਣਾ, ਥੋੜਾ ਬਹੁਤਾ ਫੋਟੋਆਂ ਖਿਚਾਉਣੀਆਂ। ਤੇ ਚਲੋ ਇਹ ਉਹਦੀ ਰੀਝ ਪੂਰੀ ਕਰਦੇ ਆ ਤੇ ਪਿੰਡ ਜਾਂਦੇ ਆ ਤੇ ਪਿੰਡ ਤੁਹਾਨੂੰ ਮਿਲਦੇ ਆ ਜੀ। ਪਿੰਡ ਆਏ ਸੀ ਤੇ ਵੇਖੋ ਜੀ। ਹਾਂਜੀ ਹੈਲੋ ਪੂਰਾ ਮੱਛਰੇ ਪਏ, ਗਾਣੇ ਮਹਾ ਬੰਦ ਕਰਾਏ, ਗਾਣੇ ਲਾ ਲੋ ਕੇ ਨੱਚਣ ਦੇ ਮੁੰਡੇ। ਹੈਲੋ ਨਸ ਹੈਲੋ ਸਾਡੇ ਆਇਆ ਜੀ ਮਲੇਸ਼ੀਆ ਵਾਲੇ ਮਿੱਤਰ, ਤੁਹਾਨੂੰ ਪਤਾ ਹੀ ਹੈ ਸਭ ਨੂੰ। ਤੇ ਅਸੀਂ ਉਦੋਂ ਦੇ ਚਲੋ ਪਿੰਡ ਹੀ ਆ, ਸਾਨੂੰ ਕੰਮ ਤੋਂ ਨੇ ਦੀਦੀ। ਤੇ ਅੱਜ ਆਏ ਹਾਂ ਜੋਤ ਵੀਰਣਾ ਕੋਲ, ਉਹਨਾਂ ਨੂੰ ਮਿਲ ਗਏ ਨਾ। ਸਾਨੂੰ ਥੋੜਾ ਜਿਹਾ ਪ੍ਰੋਗਰਾਮ ਹੀ ਇੱਕ ਤੇ ਬਾਅਦ ਦਰਸ਼ਨ ਮੇਲਿਆਂ ਨੂੰ ਸੰਗਤਾਂ ਆਈਆਂ ਵਾ ਦੂਰੋਂ ਨੇੜੋਂ ਚੱਲ ਕੇ। ਹੁਣ ਸਾਹ ਬਣੀ ਜਾਣਗੇ ਪਾਕਿਸਤਾਨ, ਉੱਥੋਂ ਫਿਰ ਆ ਕੇ ਤੇ ਫਿਰ ਇਹ ਰਾਤ ਦਾ ਸਟੇ ਸਾਡੇ ਨਾਲ ਕਰਨਗੇ। ਅੱਜ ਇਹ ਗਏ ਸੀ, ਸਾਡੇ ਮਗਰੋਂ ਮੁੜ ਆਏ ਆ। ਅਸੀਂ ਤੇ ਵਿਆਹ ਗਏ ਹਾਂ ਇੱਕ ਛੋਟਾ ਜਿਹਾ ਵੇਖਣ, ਤੇ ਸਾਡੇ ਮਗਰੋਂ ਵੈਰੋਵਾਲ ਹੋ ਗਏ ਤੇ ਆ ਵੀ ਗਏ। ਹੁਣ ਜਿੱਦਣ ਪਾਕਿਸਤਾਨ ਤੋਂ ਵਾਪਸ ਮੁੜ ਕੇ ਆਉਣਗੇ ਫਿਰ ਉਦਣ ਇਹਨਾਂ ਨੂੰ ਰਾਤ ਰੱਖਾਂਗੇ ਆਪਣੇ ਕੋਲ। 2 hours later. ਮੁੰਡਿਆਂ ਨੂੰ ਛੱਡਣ ਜਾ ਰਹੇ ਆ ਜੀ ਵੇਰ ਕੇ, ਤੇ ਚੱਲੇ ਆ ਉਹਨਾਂ ਦੇ ਪਿੰਡ ਨੂੰ। ਰਿਟਾਇਰਮੈਂਟ ਪਾਰਟੀ ਵੇਖਣੀ ਮੁੰਡਿਆਂ ਨੇ। ਹੁਣ ਪਿੰਡੋਂ ਆਏ ਸੀ, ਵਾਹਵਾ ਚਿਰ ਹੋ ਗਿਆ, 5 ਵਜੇ ਆ ਗਏ। ਫਿਰ ਖਵਾ ਪਿਆ ਕੇ ਮੁੰਡਿਆਂ ਨੂੰ ਹੁਣ ਚੱਲੇ ਆ ਇਹਨਾਂ ਦੇ ਪਿੰਡ ਵੱਲ ਨੂੰ। ਸਤਿ ਸ਼੍ਰੀ ਅਕਾਲ। ਲਓ ਜੀ ਡਿਕੈਥਲਨ 'ਚ ਆਏ ਸੀ। ਇਗੀ ਹੁਣਾਂ ਨੇ ਥੋੜ੍ਹਾ ਜਿਹਾ ਸਮਾਨ ਲੈਣਾ ਵਾ, ਪਾਕਿਸਤਾਨ ਜਾਣਾ ਕੱਲ੍ਹ ਨੂੰ ਉਹਨਾਂ ਨੇ। ਤੇ ਥੋੜ੍ਹਾ ਬਹੁਤ ਰਹਿ ਗਿਆ ਸੀ ਉਹਨਾਂ ਦਾ ਸਮਾਨ ਜਿਹੜਾ ਉਹਨਾਂ ਨੇ ਡਿਕੈਥਲਨ 'ਚ ਲੈਣਾ। ਅਸੀਂ ਉਹਨਾਂ ਚਿਰ ਵਿਹਲੇ ਜਿਹੜੇ ਟਾਈਮ ਪਾਸ ਕਰਦੇ ਪਏ ਚਿੜੀ ਛਿੱਕਾ ਖੇਡ ਕੇ। ਤੇ ਡਿਕੈਥਲਨ ਜਿਹੜਾ ਇੱਥੇ ਸਪੋਰਟਸ ਦਾ ਸਾਰਾ ਹੀ ਸਮਾਨ ਜਿਹੜਾ ਵਾ ਅਵੇਲੇਬਲ ਆ, ਸਾਰਾ ਕੁਝ ਸਪੋਰਟਸ ਦੇ ਰਿਲੇਟਡ ਤੁਹਾਨੂੰ ਮਿਲਦਾ। ਤੇ ਮਤਲਬ ਤੁਸੀਂ ਚੀਜ਼ ਇੱਥੇ ਟੈਸਟ ਕਰ ਸਕਦੇ ਖੇਡ ਕੇ, ਕੋਈ ਨਹੀਂ ਇੱਥੇ ਤੁਹਾਨੂੰ ਪੁੱਛੂਗਾ। ਆ ਜਿਹੜਾ ਰੋਡ ਤੁਸੀਂ ਸਾਹਮਣੇ ਵੇਖਦੇ ਪਏ ਇਹ ਜਾਂਦਾ ਜੀ ਸਿੱਧਾ ਹੀ ਪਾਕਿਸਤਾਨ। ਤੇ ਸਾਡੇ ਜਿਹੜੇ ਬੰਦੇ ਆ ਉਹ ਲਗਭਗ ਰੈਡੀ ਆ ਪਾਕਿਸਤਾਨ ਜਾਣ ਨੂੰ। 3 ਦਿਨਾਂ ਤੋਂ ਸਾਡੇ ਕੋਲ ਸੀ, 3 ਦਿਨਾਂ ਤੋਂ ਬਾਅਦ ਹੁਣ ਇਹ ਚੱਲੇ ਆ ਸਿੱਧਾ ਵਾਹਗਾ ਬਾਰਡਰ। ਤੇ ਟਾਈਮ ਹੋ ਗਿਆ ਸਵੇਰ ਦੇ 7 ਵਜੇ। ਤੇ ਕਿਉਂਕਿ 10 ਤੋਂ 4 ਜਿਹੜਾ ਬਾਰਡਰ ਓਪਨ ਹੁੰਦਾ ਵਾ, ਇਹਨਾਂ ਨੂੰ ਇਹ ਆ ਵੀ ਠੰਡੇ ਪਹੁੰਚ ਜਾਈਏ। ਤੇ ਓਕੇ ਬ੍ਰਦਰ, ਹੈਵ ਅ ਸੇਫ ਜਰਨੀ। ਓਕੇ, ਥੈਂਕ ਯੂ, ਸੀ ਯੂ ਅਗੇਨ। ਓਕੇ, ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।